ਅਸਲਾਮ ਅਲੈਕੁਮ ਅੰਮੀ। ਕਿੰਨੇ ਦਿਨ ਹੋਏ ਪੁੱਤ ਤੂੰ ਫੋਨ ਹੀ ਨਹੀਂ ਕੀਤਾ। ਹਾਂਜੀ ਅੰਮੀ, ਉਹ ਰਿਸ਼ਤੇ ਦੀ ਗੱਲ ਨਹੀਂ ਬਣੀ। ਕਿਉਂ ਨਹੀਂ ਬਣੀ ਪੁੱਤ, ਕੀ ਹੋਇਆ? ਇੰਨਾ ਸੋਹਣਾ ਤੇ ਮੇਰਾ ਮੁੰਡਾ ਸੀਗਾ, ਉਹਨਾਂ ਦੇ ਪਸੰਦ ਨਹੀਂ ਆਇਆ ਹੈਗਾ। ਚੱਲ ਛੱਡ ਪਰੇ, ਦਫਾ ਕਰ, ਕਿਤੇ ਕੁੜੀਆਂ ਦਾ ਕਿਹੜਾ ਘਾਟਾ ਪਿਆ ਆ, ਹੋਰ ਕਿਤੇ ਕੁੜੀ ਦੇਖ ਲਵਾਂਗੇ। ਤੂੰ ਨਾ ਦਿਲ ਥੋੜ੍ਹਾ ਕਰੀ, ਮੈਂ ਆ ਰਹੀ ਹਾਂ, ਤੂੰ ਫਿਕਰ ਨਾ ਕਰ, ਹੋਰ ਰਿਸ਼ਤੇ ਦੇਖਦੇ ਹਾਂ ਤੇਰੇ ਵਾਸਤੇ। ਠੀਕ ਹੈ ਅੰਮੀ, ਅੱਲਾ ਹਾਫਿਜ਼। ਕਿੱਦਾਂ ਕਾਕਾ, ਮਾਂ ਘਰ ਹੈ ਤੇਰੀ? ਤੂੰ ਕੌਣ ਆ? ਅਸੀਂ ਨਾ ਕੁੜੀ ਵਾਸਤੇ ਆਏ ਆ। ਮੰਮੀ ਮੈਂ ਠੀਕ ਲੱਗ ਰਿਹਾ? ਬਹੁਤ ਸੋਹਣਾ ਲੱਗਣ ਡਿਆ ਤੂੰ ਤੇ। ਆ ਕੀ ਫੜਾਤਾ, ਉਹ ਕੂੜਾ ਨਹੀਂ, ਕੁੜੀ ਵਾਸਤੇ ਆਏ ਆ ਅਸੀਂ। ਮੰਮੀ ਕਿੱਦਾਂ ਦੇ ਲੋਕ ਆ? ਕੋਈ ਨੀ, ਬੱਚਾ ਹੀ ਆ, ਕੋਈ ਨੀ। ਤੁਸੀਂ ਮੇਰੀ ਬੇਟੀ ਰੁਖਸਾਨਾ ਦਾ ਰਿਸ਼ਤਾ ਦੇਖਣ ਆਏ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਬੇਟਾ ਜਾ ਕੇ ਰੁਖਸਾਨਾ ਨੂੰ ਕਹਿ ਚਾਹ ਲੈ ਕੇ ਆਵੇ ਮਹਿਮਾਨਾਂ ਵਾਸਤੇ। ਆ ਰੁਖਸਾਨਾ ਮੇਰੀ ਬੇਟੀ ਹੈ। ਮਾਸ਼ਾਅੱਲਾ ਤੁਹਾਡੀ ਕੁੜੀ ਬਹੁਤ ਸੋਹਣੀ ਹੈ। ਮੰਮੀ ਮੈਨੂੰ ਨਹੀਂ ਕੁੜੀ ਪਸੰਦ। ਕਿਉਂ ਨਹੀਂ ਪਸੰਦ ਤੈਨੂੰ? ਮੈਨੂੰ ਕਤਰੀਨਾ ਕੈਫ ਵਰਗੀ ਚਾਹੀਦੀ ਹੈ। ਤੈਨੂੰ ਨਖਰੇ ਦੇ ਕੀੜੇ ਕੱਢਣ ਦੀ ਆਦਤ ਹੈ ਬਹੁਤ। See situations like this, they can be totally avoided. If you go into personalmatchuk.co.uk, and maybe you can find the partner of your dreams. Koi biscuit leke aave. Aa meri dusri beti hai Nasreen, eh padhdi hai.
ਤੂੰ ਕਿੱਥੇ ਗਵਾਚਿਆ ਆ ਅਮੀ ਮੈਨੂੰ ਇਹ ਕੁੜੀ ਪਸੰਦ ਆ ਆ ਤੈਨੂੰ ਕੁੜੀ ਪਸੰਦ ਆ ਗੱਲ ਕਰੋ ਨਾ ਤੁਸੀਂ ਅੱਛਾ ਵੀ ਸਾਡੇ ਮੁੰਡੇ ਨੂੰ ਨਾ ਨਸਰੀਨ ਕੁੜੀ ਪਸੰਦ ਆ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਪਰ ਨਸਰੀਨ ਦੇ ਵੱਡੇ ਭਾਈ ਨੂੰ ਪੁੱਛਣਾ ਪੈਣਾ ਮੈਂ ਹੁਣੇ ਫੋਨ ਕਰ ਦਿੰਨੀ You've had 2 months to pay my money. But your time's up. Assalamu alaikum, mummy ji. Hello, beta. ਕਿੱਥੇ ਆ ਮੈਂ ਬਸ ਕੋਲ ਹੀ ਆ ਜਲਦੀ ਬੇਟਾ ਘਰ ਆ ਜਾ ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਅੱਛਾ ਮੈਂ ਹੁਣੇ ਆ ਰਿਹਾ ਹਾਂਜੀ ਉਹ ਵੱਡਾ ਭਰਾ ਆ ਗਿਆ ਹੁਣ भैया भई ए मुंडा कहंदा मेरे नाल ब्याह करना तू मेरी नाजुक फुल्ला वर्गी पैन नाल ब्याह करना चाहना हां जी हां जी तिनु दहेज विच सिर्फ एक स्कूटर मिलना कबूल है ताजा गले मिल मुंह मिठा कर नहीं भाई जान मैं ठीक हूँ खा जोड़ी तो फर्स्ट क्लास है वैसे माशाल्लाह बहुत सोनी जोड़ी लग रही Subscribing.